जावत काटे हो।
Thank you.
ਪੰਜਾਂ ਪਿਆਰਿਆਂ ਚੌਹਾਂ ਸਾਹਿਬ ਜਾਂਦੇ ਆ ਚਾਲੀ ਗੁਰਦੁਆਰਿਆਂ ਦੀ ਕਮਾਈ
राजा तक की बादशाह साजी को बोलो जी श्रीवा जिना सिंह सिंगणियां ने तर महेश से इज्जत पे बंद बंद कटाई खोपड़ियां दो हन्या चकड़ियां ते चढ़े तनारे नाल चराए गुरुद्वारियां दी सेवा ते कुर्बानियां कीतियां धर्म नहीं हारिया सिखी केसा स्वासा संग निभाई तेना प्यारिया सच्चारिया दी कमाई गुरु वाहिगुरु चेता वे चेतावन का सदका सर्व सुख हो गए जहां जहां खालसा जी साहिब तहां तहां रचिया रहा एक देख तिन पत्ते व्रत के पैज पत्त की जेत श्री साहिब जी सहाय खालसा जी के बोल बाले बोलो जी श्री वाहिगुरु वाहिगुरु सिखा नु सिखी दान इस दान रहत दान विवेक दान विसाह दान भरोसा दान दाना सिरदान नाम दान श्री अमृतसर जी के इशनान चौकियां झंडे मंगे जुगो जुग अटल धर्म का जयकार गुरु का अपने पंथ के सदा सहाई दाता जीव श्री नरकाना दास बेनती जोड़ी है पातशाह आप दिया का पावन हुक्म है लाख खुशियां पातशाह दिया जे सतगुरु नजर करे निमित एक हर नाम दे मेरा मन तन सिकर होए बहुत जन्म बिछड़े थे बादो इहो जन्म तुम्हारे लेके कह रविदास आस लग जीवो जित पियो दर्शन देखे ऐसी लाल कुछ बिन कौन करे गरीब नवाज गुसैला मेरा मन कर शक्तर करे दिमाग वक्का सार तन तन सतगुरु रविदास महाराज ਆਪਣੀਆਂ ਦੇ ਕਵਤਾਗ ਗੁਰਪੁਰਬ ਦਿਹਾੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆ ਸਮੂਹ ਹੀ ਆਪ ਜੀ ਨੇ ਮਹਾਨ ਕਿਰਪਾ ਕੀਤੀ ਹੈ ਸਮੂਹ ਹੀ ਰੰਗੀਆਂ ਪਿੰਡ ਦੇ ਨਗਰ ਦੀ ਸੰਗਤ ਨੇ ਮਿਲ ਕਰਕੇ ਆਪਣੀਆਂ ਦਸਾਂ ਨਹਾਂ ਦੀਆਂ ਕਿਰਤ ਕਮਾਈਆਂ ਨੂੰ ਸਫਲਾ ਕਰਦਿਆਂ ਹੋਇਆ ਪਰਸੋਂ ਰੋਜ਼ ਤਾਂ ਸ੍ਰੀ ਧਰਮਸਾਲ ਸਾਹਿਬ ਵਿਖੇ ਸਾਹਿਬਾਂ ਕੀ ਧੁਰ ਕੀ ਬਾਣੀ ਆਈ ਤਿੰਨ ਸਗਲੀ ਚਿੱਤ ਮਿਟਾਈ ਤੇ ਮਹਾਂਵਾਕਾਂ ਅਨੁਸਾਰ ਜਪਾ ਜਪ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਹੋਏ ਸਨ ਆਪ ਜੀ ਨੇ ਮਹਾਨ ਕਿਰਪਾ ਕੀਤੀ ਹੈ ਸਤਿਗੁਰ ਦੀ ਗੁਰਬਾਣੀ ਆਪ ਤੋਂ ਮੱਧ ਅੰਤ ਸੰਪੂਰਨ ਸੰਗਤਾਂ ਵਿੱਚ ਭੋਗ ਪਾਏ ਗਏ ਹਨ ਉਪਰੰਤ ਮਹਾਰਾਜ ਆਰਤੀ ਆਰਤੀ ਦੇ ਕੀਰਤਨ ਹੋਏ ਸਤਿਗੁਰ ਜੀ ਤਿੰਨ ਦਿਨਾਂ ਤੋਂ ਬਾਣੀ ਪੜ੍ਹਦੇ ਆ ਪਾਚੀ ਸਿੰਘਾਂ ਤੋਂ ਸੇਵਾਦਾਰਾਂ ਤੋਂ ਸੇਵਾ ਕਰਦੇ ਆ ਸੰਗਤ ਤੋਂ ਦਰਸ਼ਨ ਕਰਦੇ ਆ ਸਤਿਗੁਰ ਜੀ ਬਿਆਨ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਨੇ ਅਣਜਾਣ ਬੱਚੇ ਸਮਝ ਕੇ ਮਾਫ਼ ਕਰ ਦੇਣਾ ਗਾਹ ਵਾਸਤੇ ਸੁਬਸ ਬਖਸ਼ਿਸ਼ ਕਰਨੇ ਸਤਿਗੁਰ ਜੀ ਬੜੀ ਸੁਣੀ ਗੁਰਬਾਣੀ ਕੀਤੀ ਹੋਈ ਸੇਵਾ ਸੋਧ ਕੇ ਭਾਵਤ ਆਏ ਸੱਚਖੰਡ ਵਿਖੇ ਪ੍ਰਵਾਨ ਕਰ ਲਏ ਮਹਾਰਾਜ ਇਸ ਗੁਰਬਾਣੀ ਦਾ ਸੇਵਾ ਦਾ ਭਾਵ ਸਮੂਹੀ ਨਗਰ ਦੀਆਂ ਸੰਗਤਾਂ ਨੂੰ ਬਖਸ਼ਿਸ਼ ਕਰਨਾ ਮਹਾਰਾਜ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਰੱਖਣਾ ਦੁੱਖਾਂ ਵਿਘਨਾਂ ਕਸ਼ਟਾਂ ਕਲੇਸ਼ਾਂ ਦੇ ਨਾਸ਼ ਕਰਨੇ ਆਪਣੇ ਭਜਨ ਦੇ ਪ੍ਰਕਾਸ਼ ਕਰਨੇ ਆਪ ਸੰਗਤਾਂ ਦੀ ਸੇਵਾ ਕੀਤੀ ਮਹਾਰਾਜ ਰਸਤਾ ਬਸਤਾਂ ਦੀ ਸੇਵਾ ਕੀਤੀ ਹੈ ਸੱਚੇ ਪਾਤਸ਼ਾਹ ਸਰਬੱਤ ਸੰਗਤ ਦੀ ਸੇਵਾ ਕੀਤੀ ਹੋਈ ਭਾਵਤ ਹੈ ਸੱਚਖੰਡ ਵਿਖੇ ਪ੍ਰਵਾਨ ਕਰਨੀ ਮਾਇਆ ਸਫਲੀ ਕਰਨੀ ਮਹਾਰਾਜ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਆਪਣੇ ਦਰੋਂ ਘਰੋਂ ਨੂੰ ਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਕੇ ਆਪ ਜੀਆਂ ਨੇ ਨਿਹਾਲ ਕਰਨਾ ਨਿਹਾਲ ਕਰਨਾ ਤਨ ਤਨ ਸਤਿਗੁਰੂ ਰਵਿਦਾਸ ਮਹਾਰਾਜ ਆਪ ਜੀ ਦੇ ਪ੍ਰਕਾਸ਼ ਗੁਰਪੁਰਬ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਸਤਿਗੁਰ ਜੀ ਆਪ ਗਰੀਬਾਂ ਦੇ ਮਸੀਹ ਬਣ ਕੇ ਇਸ ਸੰਸਾਰ ਦਾ ਜਗਤ ਦਾ ਭਲਾ ਕਰਨ ਵਾਸਤੇ ਦੁਨੀਆਂ ਦੇ ਮਹਾਰਾਜ ਆਏ ਅੱਜ ਵੀ ਕਿਰਪਾ ਕਰ ਰਹੇ ਹੋ ਸੱਚੇ ਪਾਤਸ਼ਾਹ ਆਪ ਜੀ ਦਾ ਕੁਟਾਂ ਕੁਟਾਂ ਧੰਨਵਾਦ ਧੰਨਵਾਦ ਸ਼ੁਕਰ ਹੈ ਮਹਾਰਾਜ ਸ਼ੁਕਰ ਹੈ ਇਸੇ ਤਰ੍ਹਾਂ ਸਰਬੱਤ ਸੰਗਤਾਂ ਦੇ ਸੀਸ ਤੇ ਮਿਹਰ ਭਰੇ ਹੱਥ ਰੱਖ ਕੇ ਆਪਣੇ ਦਰ ਘਰ ਦੀ ਸੇਵਾ ਲੈਂਦੇ ਰਹਿਣਾ ਮਹਾਰਾਜ ਬੱਚਿਆਂ ਦੀਆਂ ਸੇਵਾਵਾਂ ਆਪਣੇ ਦਰ ਘਰ ਪ੍ਰਵਾਨ ਕਰਨੀਆਂ ਸਤਿਗੁਰੂ ਜੀ ਆਪ ਜੀਆਂ ਦੇ ਸੇਵਕਾਂ ਵੱਲੋਂ ਆਪ ਜੀ ਨੂੰ ਸੋਹਣੇ ਸੁੰਦਰ ਪੈਸ਼ਾਕੇ ਪਹਿਨਾਏ ਜਾਂਦੇ ਹਨ ਆਪ ਜੀਆਂ ਰੰਗੀ ਲਾਇਕ ਕਰਨੇ ਸੇਵਕਾਂ ਦੇ ਲੋਕ ਪ੍ਰਲੋਕ ਵਿੱਚ ਧਰਮ ਸ਼ਰਮ ਕਰਨ ਦੇ ਪਰਦੇ ਢੱਕਣੇ ਸਤਿਗੁਰੂ ਜੀ ਪਾਚੀ ਸਿੰਘਾਂ ਦੀ ਸਹਾਇਤਾ ਵਾਸਤੇ ਸਮੂਹ ਸੰਗਤ ਵੱਲੋਂ ਬੇਨਤ ਖਜ਼ਾਨਾ ਮਾਇਆ ਭੇਟਾ ਅਰਦਾਸ ਕਰਵਾਈ ਹੈ ਮਹਾਰਾਜ ਜਿਨ੍ਹਾਂ ਖਜ਼ਾਨੇ ਚੋਂ ਮਾਇਆ ਅਰਦਾਸ ਕਰਵਾਈ ਸੋ ਖਜ਼ਾਨੇ ਕਿਰਤ ਕਮਾਈ ਨਾਲ ਭਰਪੂਰ ਕਰਨੇ ਕਾਲ ਕੰਟਕ ਦੂਰ ਕਰਨੇ ਸਤਿਗੁਰੂ ਜੀ ਸੇਵਾ ਦਰ ਕੇ ਪ੍ਰਵਾਨ ਕਰ ਲੈਣੇ ਸਤਿਗੁਰੂ ਜੀ ਆਪ ਜੀ ਦੇ ਸੰਗਤਾਂ ਵੱਲੋਂ ਦਿੱਤੇ ਭੰਡਾਰਿਆਂ ਵਿੱਚੋਂ ਪੰਚਮ ਕੜਾਹ ਪ੍ਰਸ਼ਾਦੀ ਦੇ ਸੱਚ ਕੇ ਹਾਜ਼ਰ ਹੈ ਆਪ ਦੀ ਕਿਰਪਾ ਕਰੋ ਲਾਵੋ ਭੋਗ ਹਰਾਏ ਆਪ ਜੀ ਕੋ ਲੱਗਿਆ ਭੋਗ ਕੜਾਹ ਪ੍ਰਸ਼ਾਦ ਪਿਆਰੀ ਸੰਗਤ ਵਿੱਚ ਵਰਤੇ ਜੋ ਵੀ ਛਕੇ ਸਵਾ ਸਵਾ ਸਤਨਾਮ ਵਾਹਿਗੁਰੂ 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 ਜਾਪ ਜਪੇ ਸਤਿਗੁਰੂ ਜੀ ਜੋ ਮਾਈ ਭਾਈ ਨੇੜੇ ਦੂਰ ਚੱਲ ਕੇ ਦਿਲ ਫੁੱਲ ਭਟਾਵਾਂ ਲੈ ਕੇ ਆਪ ਜੀ ਦੇ ਸੋਹਣੇ ਦਰਬਾਰ ਦੀ ਹਾਜ਼ਰੀ ਭਰ ਰਹੇ ਹਨ ਸਰਬੱਤ ਸੰਗਤ ਦੀ ਹਾਜ਼ਰੀ ਲੇਖੀ ਲਾਉਣੀ ਚੱਲਿਆ ਹੋਇਆ ਕਦਮ ਕਦਮ ਲੇਖੀ ਵਿੱਚ ਲਾਉਣਾ ਸਭ ਰੰਡਾਂ ਪੂਰੀਆਂ ਚੜ੍ਹਦੀਆਂ ਕਲਾ
ਹਰ ਮੈਦਾਨ ਦੀਵਾਨ ਫਤਿਹ ਬਖਸ਼ ਕਰਨੇ ਮਹਾਰਾਜ, ਫਤਿਹ ਬਖਸ਼ ਕਰਨੇ ਸਤਿਗੁਰੂ ਜੀ ਕਰੋ ਕਿਰਪਾ। ਦਾਰੇ ਸੰਗਤ ਨੂੰ ਇਲਾਹੀ ਦਰਗਾਹੀ ਹੁਕਮਨਾਮਾ ਬਖਸ਼ਿਸ਼ ਕਰਕੇ ਨਿਹਾਲ ਕਰੋ ਜੀ। ਹੁਕਮ ਤੇ ਚਰਨ ਦੀ ਸਮਰੱਥਾ ਬਖਸ਼ੋ, ਉਪਰੰਤ ਕੁਛ ਘੜੀਆਂ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾਂ ਦੇ ਮਹਾਂਵਾਕਾਂ ਅਨੁਸਾਰ ਕੀਰਤਨ ਕਥਾ ਵਿਚਾਰਾ ਕਰਨ ਦੇ ਬਾਅਦ ਉਦਨ ਚਾਓ ਬਖਸ਼ਿਸ਼ ਕਰਨੇ ਜੀ। ਸਹੀ ਪਿਆਰੇ ਮੇਲ ਜਿਹੜਾ ਮਿਲਿਆ ਆਪ ਜੀ ਦਾ ਨਾਮ ਚੇਤਾ ਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰਾ ਗਿਆ ਭਈ ਅਕਾਲ ਕੀ ਵਾਹਿਗੁਰੂ ਜੀ ਵਾਹਿਗੁਰੂ।
ਚਰਨਾਂ ਚ ਬੇਨਤੀ ਹੈ, ਵੀਰਾਂ ਬਜ਼ੁਰਗਾਂ ਬੱਚਿਆਂ ਦੇ ਚਰਨਾਂ ਚ ਬੇਨਤੀ ਹੈ ਕਿ ਚੁੱਪ ਕਰ